ਸੋ ਤੁਸੀਂ ਦੇਖ ਰਹੇ ਹੋ ਡੈਲੀ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਮੁੱਖ ਮੰਤਰੀ ਡਾਕਟਰ ਭਗਵੰਤ ਸਿੰਘ ਮਾਨ ਅੱਜ ਜਲੰਧਰ ਜ਼ਿਲ੍ਹੇ ਦੇ ਫਲੋਰ ਪੁਲਿਸ ਅਕੈਡਮੀ ਵਿਖੇ ਅੱਜ ਉਹਨਾਂ ਵਾਹਨਾਂ ਨੂੰ ਹਰੀ ਝੰਡੀ ਦਿਖਾ ਰਹੇ ਹੈ ਅਤੇ ਜਿਹੜੇ ਅੱਜ 410 ਵਾਹਨਾਂ ਨੂੰ ਜਿਹੜਾ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਅੱਜ ਲੋਕਾਂ ਨੂੰ ਸਮਰਪਿਤ ਕੀਤਾ ਗਿਆ। 315 ਥਾਣਿਆਂ ਨੂੰ ਅੱਜ ਇਹ ਗੱਡੀਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਣਗੀਆਂ ਅਤੇ ਸਾਹਮਣੇ ਦੇਖ ਸਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਇਹਨਾਂ ਗੱਡੀਆਂ ਨੂੰ ਜਿਹੜੀ ਅੱਜ ਹਰੀ ਝੰਡੀ ਦਿੱਤੀ ਜਾ ਰਹੀ ਹੈ ਤਾਂ ਕਿ ਇਹ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਥਾਣੇ ਦੇ ਇੰਚਾਰਜ ਹੈਗੇ ਆਮ ਲੋਕਾਂ ਦੀ ਸੁਰੱਖਿਆ ਲਈ ਦਿਨ ਰਾਤ ਆਪਣਾ ਇੱਕ ਜਿਹੜਾ ਫਰਜ਼ ਬਣਦਾ ਉਹ ਨਿਭਾਉਣ ਅਤੇ ਪੰਜਾਬ ਸਰਕਾਰ ਵਾਲੇ ਕੀਤੇ ਗਏ ਵਾਅਦੇ ਆਮ ਲੋਕਾਂ ਨਾਲ ਉਹਨੂੰ ਇਨ ਬਿਨ ਆਪਣੀ ਡਿਊਟੀ ਨਾਲ ਨਿਭਾ ਕੇ ਪੂਰਾ ਕਰਨ। ਤਾਂ ਕਿਤੇ ਨਾ ਕਿਤੇ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦੁਆਰਾ SSF ਯਾਨੀ ਕਿ ਸੜਕ ਸੁਰੱਖਿਆ ਫੋਰਸ ਜਿਹੜੀ ਲਾਗੂ ਕੀਤੀ 114 ਵਹੀਕਲ ਨੂੰ ਰੋਡ ਜਿਹੜੇ ਐਕਸੀਡੈਂਟ ਹੁੰਦੇ ਆ ਲੋਕਾਂ ਦੀ ਜਾਨ ਨੂੰ ਬਚਾਉਣ ਵਾਸਤੇ 114 ਵਹੀਕਲ ਜਿਹੜੇ ਲਾਂਚ ਕੀਤੇ ਗਏ ਸੀ ਉਹਦੀ ਜਿਹੜਾ ਕਾਮਯਾਬੀ ਤੋਂ ਬਾਅਦ ਅੱਜ ਪੰਜਾਬ ਦੇ ਮੁੱਖ ਮੰਤਰੀ ਦੁਆਰਾ 410 ਵਹੀਕਲ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਇਹ ਉਹ 410 ਵਹੀਕਲ ਹੈ ਜਿਹੜੇ ਪੰਜਾਬ ਦੇ 315 ਥਾਣਿਆਂ ਦੇ ਇੰਚਾਰਜਾਂ ਨੂੰ ਸੌਂਪ ਦਿੱਤੇ ਗਏ ਆ ਤਾਂ ਕਿ ਉਹ ਆਮ ਲੋਕਾਂ ਨੂੰ ਜਿਹੜਾ ਗੱਡੀਆਂ ਦਾ ਉਪਯੋਗ ਕਰਕੇ ਮੌਕੇ 'ਤੇ ਪਹੁੰਚ ਕੇ ਉਹਨਾਂ ਨੂੰ ਸੁਰੱਖਿਆ ਅਤੇ ਉਹਨਾਂ ਦੇ ਜਿਹੜੇ ਨਿਆਂ ਆ ਉਹਨਾਂ ਦਿਵਾਉਣ 'ਚ ਆਪਣੀ ਇੱਕ ਜ਼ਿੰਮੇਵਾਰੀ ਨਿਭਾਉਣ। ਤੋਂ ਕਿਤੇ ਨਾ ਕਿਤੇ ਇਹਨਾਂ ਗੱਡੀਆਂ ਦੇ ਵਿੱਚ ਹੁੰਦਾ ਸੀ ਕਿ ਉਹ ਵਹੀਕਲ ਵੀ ਸ਼ਾਮਿਲ ਹੈ ਜਿਹੜੇ ਇਲੈਕਟ੍ਰਿਕ ਵਹੀਕਲ ਹੈ ਜਿਹੜੇ ਖਾਸ ਹੁੰਦਾ ਸੀ ਕਿ ਅੰਮ੍ਰਿਤਸਰ ਦੇ ਕੋਰੀਡੋਰ ਨੂੰ ਜਿਹੜੀ ਉੱਥੇ ਪਰਿਆਵਰਨ ਨੂੰ ਬਚਾਉਣ ਵਾਸਤੇ ਜਿਹੜੇ ਸਪੈਸ਼ਲ ਜਿਹੜੇ ਇਲੈਕਟ੍ਰਿਕ ਵਹੀਕਲ ਨੂੰ ਵੀ ਲਾਂਚ ਕੀਤਾ। ਮੇਰੇ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ DGP ਗੌਰਵ ਯਾਦਵ ਵਿਸ਼ੇਸ਼ ਤੌਰ 'ਤੇ ਹਰੀ ਝੰਡੀ ਦੇ ਰਹੇ ਉਹਨਾਂ ਨੂੰ ਵਹੀਕਲਾਂ ਨੂੰ। ਤੋਂ ਕਿਤੇ ਨਾ ਕਿਤੇ ਜਿਹੜੇ ਅੰਦਾਜ਼ ਸੀ ਕਿਸ ਨਾਲ ਹੀ ਜਿਹੜੇ 95 ਜਿਹੜੇ ਉਹ ਵਹੀਕਲ ਹੈ ਜਿਹੜੇ ਵੂਮਨ ਹੈਲਪ ਵਾਸਤੇ ਜਿਹੜੇ ਹਮੇਸ਼ਾ ਤਿਆਰ ਰਹਿਣਗੇ 112 ਡਾਇਲ ਕਰਦੇ ਅਤੇ 95 ਵਹੀਕਲ ਹੈ ਇਹ ਉਹ ਇਲੈਕਟ੍ਰਿਕ ਵਹੀਕਲ ਹੈ ਜਿਹੜੇ ਮੌਕੇ 'ਤੇ ਪਹੁੰਚਣਗੇ ਜਾਂ ਅੰਮ੍ਰਿਤਸਰ ਇਲਾਕਾ ਆ ਜਿੱਥੇ ਕੋਰੀਡੋਰ ਨੂੰ ਜਿਹੜੀ ਉੱਥੇ ਪਰਿਆਵਰਨ ਨੂੰ ਬਚਾਉਣ ਵਾਸਤੇ ਇਲੈਕਟ੍ਰਿਕ ਵਹੀਕਲ ਅੰਮ੍ਰਿਤਸਰ ਜਿਹੜੇ ਜ਼ਿਲ੍ਹੇ ਦੇ ਕੋਰੀਡੋਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਉੱਥੇ ਇਹ ਆਪਣੇ ਉੱਥੇ ਗਸ਼ਤ ਕਰਨਗੇ ਅਤੇ ਮੌਕੇ 'ਤੇ ਰਹਿਣਗੇ। ਸੋ ਮਹਿਲਾ ਮਿੱਤਰ ਯਾਨੀ ਪੰਜਾਬ ਪੁਲਿਸ ਦੇ ਇਹ ਉਹ ਵਹੀਕਲ ਦੀ ਤਸਵੀਰਾਂ ਦੇਖ ਸਕਦੇ ਹੋ ਮਹਿਲਾ ਖੁਦ ਮੌਜੂਦ ਹੈ ਇਹਨਾਂ ਵਹੀਕਲਾਂ ਦੇ ਵਿੱਚ ਅਤੇ ਤਾਂ ਕਿ ਉਹਨਾਂ ਮਹਿਲਾਂ ਦੇ ਵਿੱਚ ਜਿਹੜੀਆਂ ਆਮ ਮੁਸ਼ਕਲਾਂ ਆਉਂਦੀਆਂ ਕਿ ਝਗੜੇ ਘਰੇਲੂ ਝਗੜੇ ਹੁੰਦੇ ਅਤੇ ਉਹਨਾਂ ਬਚਾਉਣ ਵਾਸਤੇ ਆਪਣਾ ਇੱਕ ਜ਼ਿੰਮੇਵਾਰੀ ਨਿਭਾਉਣ ਤਾਂ ਬਹੁਤ ਵੱਡੀ ਇੱਕ ਸਫਲਤਾ ਹੈ ਪੰਜਾਬ ਪੁਲਿਸ ਦੀ ਜਿਹੜੇ ਉਹ ਵਹੀਕਲ ਲਾਂਚ ਕੇ ਮੇਰੇ ਸਾਹਮਣੇ ਵੀ ਭਗਵੰਤ ਸਿੰਘ ਮਾਨ ਜਿਹੜੇ ਬਿਲਕੁਲ ਹਰੀ ਝੰਡੀ ਦਿੱਤੀ ਗਈ 410 ਵਹੀਕਲਾਂ ਨੂੰ ਤਾਂ ਕਿ ਇਹ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਮੌਕੇ 'ਤੇ ਪਹੁੰਚ ਕੇ ਆਮ ਲੋਕਾਂ ਦੀ ਆਮ ਨਾਗਰਿਕ ਦੀ ਸੁਰੱਖਿਆ ਨੂੰ ਅਤੇ ਉਹਨਾਂ ਨੂੰ ਸੁਰੱਖਿਆ ਦੇਣ। ਸੋ 410 ਨਵੇਂ ਵਾਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਅੱਜ ਫਲੋਰ ਦੀ ਅਕੈਡਮੀ ਵਿਖੇ ਅੱਜ ਉਹਨਾਂ ਨੂੰ ਹਰੀ ਝੰਡੀ ਦੇ ਕੇ ਆਮ ਲੋਕਾਂ ਨੂੰ ਸਮਰਪਿਤ ਕੀਤਾ। 315 ਥਾਣਿਆਂ ਦੀ ਜਿਹੜੇ ਇੰਚਾਰਜ ਹੋਣਗੇ SHO ਹੋਣਗੇ ਉਹਨਾਂ ਨੂੰ ਇਹ ਵਹੀਕਲ ਸੌਂਪ ਦਿੱਤੇ ਗਏ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ
ਆਮ ਲੋਕਾਂ ਦੀ ਸੁਰੱਖਿਆ ਵਿੱਚ ਆਪਣਾ ਯੋਗਦਾਨ ਦੇ ਕੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਆ ਸੁਰੱਖਿਆ ਵਾਸਤੇ, ਉਹ ਆਪਣਾ ਇੱਕ ਨੈਤਿਕ ਜ਼ਿੰਮੇਵਾਰੀ ਨਿਭਾਉਣ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, ਡੈਨੀਸ਼ਾ ਟੀਵੀ, ਫਲੋਰ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਆਰ ਕੇ ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚਾਨਬਨ, ਵਿਦੇਸ਼ 'ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। ਫ੍ਰੀ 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 ਆਰ ਕੇ ਤਾਂਤਰਿਕ, ਮੋਬਾਈਲ 9518855093, 7105 98 475, ਪਤਾ ਪੰਜਾਬ।